अस्सलाम वालेकुम नाज़रीन, मैं हूँ सजाद जनी, आप देख रहे हैं 24 न्यूज़। सबसे पहले मैं आपको बता दूं कि ये ना एक मोहल्ला है, घर है, यहाँ पे घर है, गली है, मोहल्ला है। तो ना क्योंकि बाहर तो बिल्कुल लॉकडाउन, आपको पता ही है, लेकिन हम एक घर के बाहर बैठे हुए हैं। तो आज मेरे साथ जो मेहमान है ना, वो है 3 अदद नौसरबाज, अपनी तरफ से बदमाश बने हुए हैं मोहल्ले में, गली में। तो इनको मैं बड़ा, सर आपका नाम क्या है? मोती जोगर। मोती जोगर अलमरूफ शेरा। शेरा, शेरा फेरी। अच्छा, आप वो भाई क्या करते हैं? वो भी बदमाश है। आप भी भाई बदमाश है? हाँ जी, थोड़ी दुआ दे नाल। और आप, ये आपके साथ ही आप तीनों होते हैं इकट्ठे? आपका नाम क्या है? अच्छू छुरा है नाम मेरा। अच्छू छुरा जी। वाह वाह, आप भी यही हैं? बस मेरी माँ दी दुआओं का सदका मैं भी बदमाश हूँ। मेरा नाम है शेरा, पाद नाम है नेरा, ते मैं रोकण वाला केड़ा। चन्ना वेद ना लला ना, इत्थे कोई गेम ना करी लला। ओ गेम हो जानी हो ते ना यार, ये मल्ले दा सुई डग दूं किसे को। ओ जो भी है रब दी सौ। पता क्या है, वो जो सामने कर है ना, ਬੱਬਾ ਪਾਰ ਖਲੋਵਾਂ ਤੇ ਜ਼ਮੀਨ ਨੂੰ ਤਰੇੜਾਂ ਆ ਜਾਂਦੀਆਂ ਨੇ। ਲਾਲਾ ਇਹ ਕੋਈ ਵੱਡੀ ਗੱਲ ਨਹੀਂ ਹੈ, ਇਹ ਨਸ਼ੀ ਆ ਯਾਰ। ਇਹ ਕੋ ਬਾਤ ਹੈ, ਜ਼ਮੀਨ ਨੂੰ ਤਰੇੜੇ ਆ ਜਾਂਦੇ ਬੱਬਾ ਪਾਰ ਖਲੋਵਾਂ ਤੇ। ਐਡਾ ਤੂੰ ਕਿਤੇ ਬਲਡੋਜ਼ਰ ਦਾ ਬੱਚਾ ਨਾ ਲਾਲਾ ਨਾ। ਓਏ ਉਹ ਕੁਛ ਵੀ ਨਹੀਂ ਕਹਿਣ ਦਿਆ, ਤੂੰ ਮਿੰਟ ਕੁ ਬਾਅਦ ਨਾ ਲਾਲਾ ਨਾ, ਕਿਹੜੀ ਗੱਲ ਤੋਂ ਨਾ ਕਰ, ਉਹ ਤਾਂ ਕਹਿ, ਉਹਨੇ ਤਾਂ ਕਹੀ ਕੁਛ ਨਹੀਂ। ਤੇਰੀ ਸੀਡੀ 'ਚ ਨਾ ਦਾ ਲਫ਼ਜ਼ ਹੀ ਭਰਿਆ ਇੰਨਾ। ਅੱਛਾ ਯਾਰ, ਆਪ ਆਪਸ ਵਿੱਚ ਲੱਗਤੇ ਕਿਆ ਹੈ? ਤਿੰਨੋਂ ਦੋਸਤ ਹੈ ਆਪ? ਓ ਲਾਲਾ ਦੱਸ, ਆਪ ਦੱਸ ਜ਼ਰਾ, ਰਿਸ਼ਤੇਦਾਰੀ ਹੈ ਆਪਸ ਦੇ ਵਿੱਚ? ਕੀ ਹੈ ਤੇਰਾ, ਕੀ ਲੱਗਦਾ? ਸਾਂਡੂ ਹੈ ਮੇਰਾ। ਸਾਂਡੂ ਆਪਕਾ? ਹਾਂ। ਤੇ ਇਹ ਵੀ ਤੁਸੀਂ, ਤੈਨੂੰ ਸਾਂਡੂ ਹੋ? ਹਾਂ, ਇੱਕ ਵਾਰੀ ਦੀ ਗੱਲ ਨਹੀਂ, ਸਮਝ ਲੱਗਦੀ ਲੱਗਦਾ ਤੈਨੂੰ? ਨਾ ਲਾਲਾ ਨਾ। ਲਾਲਾ ਤੂੰ ਕੁਛ ਕਹਿਣ, ਤੁਹਾਡੇ ਸਾਹਮਣੇ ਭਾਜੀ ਬੈਠਾ, ਮੈਂ ਕੁਛ ਵੀ ਨਹੀਂ ਕਹਿਣਾ। ਤੂੰ ਮਿੰਟ ਕੁ ਬਾਅਦ ਐਵੇਂ ਲਾਲਾ ਨਾ, ਲਾਲਾ ਨਾ, ਏਦਾਂ ਹੀ ਕਹਿ ਕਹਿ ਕੇ ਕਿੰਨੀਆਂ ਲੜਾਈਆਂ ਸਾਡੀ ਛਡਾਤੀਆਂ। ਸੌਂ ਲੱਗੇ ਬੁਰੀ ਮੱਝਦੀ ਲਾਲਾ। ਓ ਨਾ ਲਾਲਾ ਨਾ, ਓਏ ਬੁਰੀ ਮੱਝਦੀ ਸੌਂ ਨਾ ਖਾਈ ਓਏ, ਓਏ ਮਾਂ ਦੀ ਲਾਡਰੀ ਮਾਝੂ, ਅਗਰ ਕਸਮ ਖਾਣੀ ਤੇ ਜਿਹੜਾ ਹੁਣ ਜੇ ਲੇਲਾ ਨਹੀਂ ਹੋਇਆ ਉਹਦੀ ਕਸਮ ਖਾ। ਨਾ ਇੱਕੋ ਯਾਰ, ਤੁਸੀਂ ਕੀ ਮਿਟਕਵਾ, ਨਾ ਹੋਏ ਨਾ ਹੋਏ, ਇੱਕੋ ਇੱਕੋ ਲਾਲਾ। ਤੋ ਸਾਰੇ ਇੱਕ ਦੂਜੇ ਨੂੰ ਲਾਲਾ ਲਾਲਾ ਕਹੀ ਜਾਂਦੇ, ਤੁਸੀਂ ਲਾਲਾ ਹੈ ਕੌਣ ਤਿੰਨਾਂ ਚੋਂ? ਆ ਦੋਵੇਂ ਮੇਰੇ ਤੋਂ ਵੱਡੇ ਆ। ਆ ਮੇਰਾ ਲਾਲਾ, ਆ ਇਹਦਾ ਲਾਲਾ, ਤੇ ਤੂੰ ਲਾਲਾ ਲਾਲਾ? ਹਾਂ, ਉਲਾ ਲਾਲਾ, ਉਲਾ ਲਾਲਾ। ਓਏ ਬੱਕਰੇ ਦੀ ਵੀ ਕਸਮ ਨਾ ਖਾਈ ਹੈ। ਅੱਛਾ ਤੁਸੀਂ ਕੀ ਕੀਤਾ ਆਪਸ 'ਚ, ਯਾਨੀ ਤੁਸੀਂ ਇਹ ਤਿੰਨੇ ਰਿਸ਼ਤੇਦਾਰ ਸਾਂਢੋ ਕਿਉਂ ਬਣ ਗਏ, ਕੀ ਗੱਲ ਤੁਸੀਂ? ਇਹ ਬੜੀ ਪੁਰਾਣੀ ਗੱਲ ਹੈ, ਫਿਰ ਰਹਿਣ ਦੇ ਮੇਰੀ ਗੱਲ, ਨਵੀਂ ਗੱਲ ਕਰਦੇ। ਮੈਨੂੰ ਤਾਂ ਇਹ ਦੱਸ ਕਿ ਤੁਸੀਂ ਆਪਸ ਦੇ ਵਿੱਚ ਮਤਲਬ ਤਿੰਨੇ ਜਾਣੇ ਕਿੰਨਾ ਕੁ ਕਮਾ ਲੈਂਦੇ ਹੋ, ਕੀ ਬਦਮਾਸ਼ੀ ਕਰਦੇ ਹੋ? ਬੰਦਾ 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 ਵੀ ਮਾਰ ਦਿੰਦੇ ਜਾਂ ਵੈਸੇ? ਓਏ ਅਸੀਂ ਬੜੀਆਂ ਰਕਮਾਂ ਕਮਾ ਲੈਂਦੇ ਹਾਂ ਲਾਲਾ। ਓਏ ਆ ਕੀ ਹੋਇਆ, ਜਵਾਬ ਦਿਓ ਅਗਲੇ ਨੂੰ। ਓ ਮੈਂ ਟੱਬਰ ਖਾ ਜਾਂ ਡਕਾਰ ਨਾ ਮਾਰਾਂ, ਇਹ ਬਦ ਹਜ਼ਮੀ ਆ ਯਾਰ। ਇਹ ਬੜਾ ਪੁਰਾਣਾ ਹੋ ਗਿਆ, ਮੈਂ ਟੱਬਰ ਖਾ ਜਾਂ ਡਕਾਰ ਨਾ ਮਾਰਾਂ, ਨਹੀਂ ਕੋਈ ਬਾਤ ਕਰੋ। ਮੈਂ ਫੈਮਿਲੀ ਖਾ ਜਾਊਂ ਔਰ ਡਕਾਰ ਵੀ ਨਾ ਮਾਰੂੰ। यार आप लोग कहाँ से आपने इब्तदा की, सबसे बड़ी डकैती आपने क्या की है, यानी सबसे बड़ी जो बदमाशी की है वो कितने पैसों की आपने आज तक वो लूटा है, कितने पैसे? ओ भाई यार, मेरी एक मिनट बात सुन लो, वो जो सामने घर है ना वो वाला, पता क्या मैं क्यों डर रहा हूँ, उधर एक बंदा रहता है चीमा। अच्छा, चीमा कुलाड़ी उसका नाम है। फिर उसने 3-4 दिन पहले भी एक बंदे को ना कुलाड़ियाँ मारी यहाँ पे गोडे से, उसकी चपड़ियाँ यहाँ से निकाल दी। तो बाहर शोर कर रहा था, वो अंदर सोया हुआ था, अभी भी उसके सोने का टाइम है। वो मैं यकीन करो भी, आप मजाक नहीं मैं कर रहा, मैं इसलिए आपको बार बार कह रहा हूँ कि ऐसा बोलो, क्योंकि वो बाहर आ गया ना तो वो भी देखता हूँ कुलाड़ी उसके, उसका नाम ही कुलाड़ी है चीमा। चिटे गेट वाला वो अगला चिटे गेट नहीं, मैं तुम्हें कह रहा हूँ तुम ना कुछ करो। वैसे तो मल्लेदारी कुछ नहीं कहता, लेकिन जब उसे गुस्सा, यार 5-6 दिन पहले इधर एक वो बेचते नहीं होते, वो साइकिल पे पीछे रख के मछली रख के बेचते थे, वो उसका उसने बुगदा पकड़ा है, बुगदा पकड़ के सिर च रोजिया जी। हाँ बस वो सिर इतना किताब को खोलता इतना ऊपर से, पता क्या वो उसको कहता भी कोई नहीं,
जिन्हें मछली वाला भी देखा तो फिर सहदे बदमाश है। नहीं नहीं यार, इसलिए मैं कह रहा हूँ ऐसा बोलो, कोई बात नहीं, बस शो करो आप इजी, कोई मैं बैठा हूँ, कोई टेंशन हौली बोला कर रिकॉर्डिंग हो रही है। चल अच्छा जी, मैं तुम्हें दसना जी, जिथों असी ये काम शुरू किया, जो बिल्लू कसाई के फट्टे से जाके मैं गोश्त लैन जाता सी, डेली कुत्तियां नूं पा दिंदा सी, ओए मैनू एक दिन वट चढ़ गया, मैं कहा बिल्लू ओए आखरी वारी ओ जे कुत्तियां नूं पाउणा ही ते मैं कहां तो ना आया करा, उन्हें क्या ना आया कर चीमा, उन्हें क्या ना आया कर, मैं ओदे हथों छापर पाई वाले गोश्त दा खोया है। पाइया गोश्त, पाइया गोश्त, इन्नी बदमाशी ते इन्ना एक्सप्रेशन पाइया गोश्त दे पिछे ले जिथे गल कोई नहीं होंदी उथे हा हा भाइया गोश्त नाल तुहानू की पता की बनदा है। ओ भाइया गोश्त नाल कुछ नहीं बनदा, मेरी गल सुन, जो नहीं बनदा यार बे शोरे वाला, लंबे शोरे वाला नहीं, ज्यादा शोरे, ज्यादा से ज्यादा आज तक आपने जो मतलब हाथ मारा है, डकैती या बदमाशी या लूटा है, वो कितने पैसे ज्यादा से ज्यादा आपने किए? ज्यादा तो ज्यादा 665 रुपए। ना लला, ना ना लला, बस कर दे लला, 665 रुपए। किने किने से आए थोड़े ते नाल? तकरीबन 200 ते कुछ रुपए, 220 रुपए। नहीं नहीं, 200 इन्हां ने दिता सी ते 265 मैं रखे सी। ना लला किराया लगे तू पा ना, ओ किराया भी ते मैं ही लाया सीगा। हां बहुत से लला किराया घणाता, फिर मैं अगे तू उतर के खंडेरियां लै गईयां, ओ जिहड़ी मैं लैमन दी बोतल पलाई सी तैनूं, बहुत से जिहड़ी सीटां डब्बी लै गईयां, ओ किधर जाणी? वाह जी वाह, जिहड़ा समोसा खाधा सी नाल दो वारी किरणी मल पई सी, जिहड़ा मैनूं कहिंदे मैनूं सवाद लै ते बस, ओ पैसे मैं दित्ते सी। ओ भाई जी तुसीं किहड़े बदमाश हो, किहड़े बदमाश हो, हांडी करनी पैसे पाए बदमाश हो तुसी ओए लाला, तुहानू दोनों मरन भुलिया, मैं कसम तुहाडे थले लाके काम करना ही नहीं आया। चल बस कर, तू सामने दा बदमाश चंगा जी, मैनूं तीन टाइम रोटी भी देण दिया वा, कहिंदा रात मेरे वी रह जा करी, इह मैनूं पैर दे आले पासे पाउंदे आ, तुसी संड वी दिया ना आपां यार, रिश्तेदारी भी तो है ना। ओया नहीं हो सकता, ओए नहीं होए लाला, ओ बैरी ने जमीना ते कब्जा कर लिया ही। नहीं लाला, कौन सी जमीन है, कितनी जमीन है आपकी? ओए साडियां जमीना ते कब्जा, किनियां सी जमीना ते कब्जा हो गया ही, ओए हुण कतल करन दा चस आएगी लाला। ओए जमीना किनियां सी? पौने दो मरले लाला, मेरा सब्र दा पैमाना खत्म हो गया। इतना भी मुश्तरका सी ओ प्रॉपर्टी, ओ मां ने गड़ासा दब दिता मेरा, किथे किथे वेरी मां, ओए वेरी, ओए वेरी गुड, दबता दे वेरी गुड, तू मेरे दासे दबिया किथे, तू पुट लिया गड़ासा? मैं पुटन गया सीगा, फिर ओथे ना भाजी हुन प्लाजा बन गया वा, किने ही चलया, वेरी वेरी वेरी, ओए ओए ठहर जा, ओए ओए बारी बारी, ओए बारी वैरी नहीं वारी, ए वैरियां नु दसना पैना है लाला। ते यार तू गंडासा नवा ले ला ना, पर जैनवन जैनवन नहीं हुंदा है। लकी ओ लाला, ओ भाई जी गंडासा नवा आप लेके कसोटी ते उनु कर लो, चैना चूना दे नहीं आ रहे? ओ नहीं चैना दा लिया सी, फिर ओ वजदा ही नहीं, उतो घूम ही जांदा है। यार मेरी गल सुनो, तुसी पैसे पाओ ना, रुपया 1000 पाओ, 3000 दा गंडासा ले लो, काम नहीं वधाउणा अगे, ਕਿੱਥੋਂ ਪਾ ਲਈਏ? ਸਾਡੇ ਤਿੰਨਾਂ ਕੋਲ ਪਹਿਲੇ ਤੇ ਆਪਣੇ ਇੱਕ ਇੱਕ ਆਪਣਾ ਜ਼ਾਤੀ ਗੰਡਾਸਾ ਹੋਣਾ ਚਾਹੀਦਾ। ਕਿੱਥੋਂ 1000 ਪਾ ਲਈਏ? ਪਹਿਲੀ ਜਿਹੜੀ ਮੈਂ ਲੜਾਈ ਲੜਾਈ ਨਾ ਮੈਨੂੰ, ਸਾਡਾ ਮੁਫਤ ਵਾਲਾ ਧਣੀਆ ਨਹੀਂ ਹੁੰਦਾ, ਉਹ ਤੋਂ ਹੋਈ ਮੇਰੀ ਲੜਾਈ ਪਹਿਲੀ, ਇਹ ਲੜ ਕੇ ਆ ਫੜਾ ਫੜ। ਨਾਲੇ ਪਹਿਲੀ ਲੜਾਈ ਤੇ ਇਹਨੂੰ ਕੁੱਤਿਆਂ ਨਾਲ ਲੜੀ ਸੀ ਨਾ, ਕੁੱਤਿਆਂ ਦੀ ਲੜਾਈ ਹੋਣ ਦੀ ਸੀ, ਉਹਦੇ 'ਚ ਲੜਾਇਆ ਇਹਨੂੰ ਪਹਿਲਾਂ ਸਭ ਤੋਂ। ਭਾਅ ਜੀ ਲੜ ਪਿਆ ਸੀ ਮੈਨੂੰ ਲਾਲਿਆਂ ਨਾਲ। ਹੈਲੋ, ਕੀ ਗੱਲ ਆ? ਜੀ ਹੋ ਲਾਲਾ, ਰੱਬ ਦੀ ਸੌਂ, ਜੇ ਇਹ ਖਬਰ ਝੂਠੀ ਹੋਈ ਟੱਪਰ ਮਾਰ ਦਿਆਂਗਾ ਤੇਰਾ। ਓ ਕੀ ਹਾਲ ਲਾਲਾ, ਓਏ ਆਪਣੇ ਘਰ ਦੇ ਬਾਹਰ ਸ਼ੇਖ ਨਹੀਂ ਜਿਹੜੇ, ਆਹੋ ਉਹ ਚੋਲ ਵੰਡਣ ਡਏ ਆ। ਨਹੀਂ ਤੁਸੀਂ ਕਿਹੜੇ ਬਦਮਾਸ਼, ਨਹੀਂ ਉਹ ਲਾਲਾ ਨਹੀਂ, ਉਹ ਠਹਿਰ ਜਾ ਤੂੰ ਉੱਥੇ ਹੀ, ਓਏ ਮੇਰੀ ਗੱਲ ਸੁਣ, ਓਏ ਉਹਨੂੰ ਕਨਫਰਮ ਕਰ ਲਈ ਲਾਲਾ, ਤੂੰ ਕਈ ਵਾਰੀ ਪਹਿਲਾਂ ਵੀ ਸਾਡੀਆਂ ਦੌੜਾਂ ਲਵਾਈਆਂ, ਓਏ ਅਸੀਂ ਇੰਜ ਨਹੀਂ ਹੋ ਜਾਣਾ। ਮੈਂ ਤਾਂ ਕਹਿੰਦਾ ਹੁਣੇ ਨਿਕਲ ਜਾਓ, ਕਰੋੜੀ ਕਰੋੜੀ ਤੇ ਮਿਲੂਗੀ ਨਾ। ਓਏ ਲਾਲਾ ਗੱਲ ਵਾਕਈ ਕਨਫਰਮ ਕਰਨੀ ਚਾਹੀਦੀ ਸੀ, ਕੁਜੀਆਂ ਠੁੱਟੀਆਂ ਵਾਰੀ ਵੀ ਗੇੜਾ ਹੋ ਗਿਆ ਸੀਗਾ। ਓਏ ਲਾਲਾ ਇਹ ਜ਼ਰੂਰ ਕੋਈ ਵੈਰੀਆਂ ਦੀ ਚਾਲ ਹੈ ਲਾਲਾ। ਓਏ ਵੈਰੀਆਂ ਕੀ ਚਾਲ ਨਹੀਂ ਬੇਟਾ, ਤੁਸੀਂ ਲੇਟ ਪਹੁੰਚਦੇ ਆ, ਮੈਂ ਆਪਕੋ ਬਤਾਤਾ ਹੂੰ, ਅਭੀ ਅਭੀ ਆਪ ਇਧਰ ਹੀ ਹੈ ਨਾ, ਸੁਬਾਹ ਹੀ ਹਮਾਰੇ ਦੋ ਘਰ ਛੋੜ ਕੇ ਨਾ, ਇਹਨੋਨੇ ਮਟਨ ਕੀ ਦੇ ਕੇ ਪਕਵਾਈ ਹੈ, ਛੋਟੇ ਗੋਸ਼ ਕਿੱਥੇ ਕਾ, ਠਹਿਰ ਜਾ ਮੈਂ ਬਤਾਤਾ ਹੂੰ। ਬਰਮਾਸ਼ ਭਾਈ ਇਹਨੋਨੇ ਮਟਨ ਵਾਂਟਣਾ ਹੈ,
ਤੇਰੇ ਕੋ ਸ਼ਾਪਰ ਹੈਗਾ ਵਾ ਨਾ ਸਵੇਰ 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 6:30-7 ਵਜੇ ਮੈਂ ਤਾਂ ਸਾਫੇ ਜੀ ਪਵਾ ਲਾਣੇ ਲੱਲਾ ਨਹੀਂ ਨਹੀਂ ਕੱਲ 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 ਰਾਤ ਕੋ ਕੱਲ ਸ਼ਾਮ ਕੋ ਅਫਤਾਰੀ ਕੇ ਟਾਈਮ ਤੇ ਰਾਤ ਅਸੀਂ ਕੱਲ ਸ਼ਾਮ ਕੋ ਇਹਨਾਂ ਨੇ ਬਾਂਟਣਾ ਹੈ ਨਾ ਹਾਂ ਤੇ ਰਾਤ ਅਸੀਂ ਫਿਰ ਇੱਥੇ ਰੁਕ ਜਾਂਦੇ ਆ ਫਿਰ ਸਵੇਰੇ ਅਸੀਂ ਯਲਗਾਰ ਮਾਰਾਂਗੇ ਯਾਰ ਇੱਕ ਮਿੰਟ ਠਹਿਰ ਜਾ ਯਾਰ ਮੈਂ ਬ੍ਰੇਕ ਨਾ ਦੇਣੀ ਇੱਕ ਬ੍ਰੇਕ ਦਾ ਟਾਈਮ ਹੋ ਗਿਆ ਇਹ ਬਦਮਾਸ਼ੀ ਬ੍ਰੇਕ ਕੇ ਬਾਅਦ ਦੁਬਾਰਾ ਕੰਟੀਨਿਊ ਕਰਤੇ वेलकम बैक नादरीन प्रोग्राम में दोबारा खुश आमदीद और मेरे साथ जनाब तीन अदद सांडू बदमाश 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 अच्छा आप ये बताएं ना कब ये आपने बदमाशी शुरू की मतलब आप क्यों आप इस तरफ आए बदमाशी की तरफ की पूछ लिया ओ की पूछ लिया ना उन्हें पूछा बदमाश कदों बने लाला अब चल जा यार मैं पूछा है मैं हर मैं जो भी बात करता हूं उदी जना जाके बदमाश बदमाश नहीं मतलब आप ये जो काम शुरू किया ये आप पालो इधर कर लो पहले हाँ चलो हाँ हूँ दसो बदमाश तो मैं उदो ही बन गया सी जो माँ ने मैं एक रस दिता तो निके नू तो दिते तेनू देख के माँ ने बड़ा कहते टॉम क्रूज बना लिया उ हाल तेरा उ हाल वह कि बदमाशी ली एक रस छोटे ने दिता एक तेन दिता फिर और क्यों इस तो अलावा कोई गल दस दो रस दिते सी छोटे नू बदमाश तो मैं उदो ही बन गया सीगा बदमाश मैं बड़ी ऑफर मैं साइकिल भी लिया सवेरे 8 घंटे ड्यूटी अच्छा आपको तरीका तरूका नहीं अभी आता तरीका का हले 2 महीने हुए काम च पिया इतों हिसाब ला लो मैं कि काम आना कल एक बंदा साइकिल से आया मैं चपेड़ मार के उत्तर वाली जेब चो 20 रुपये कटे खोले हाँ खोले मैं दूर जाके थले जेब चो 1000 क्डन डे यही जेब नहीं कि थले जेब भी तलाशी लैनी है सिखाए कुछ नहीं अपना ही उन्दू सीधा किया लो बस जी की गल ने मैंने सिर्फ इन्हें कापियां देते रखिया आई डी कार्ड दियाँ जिन्हें राशन देते उन्होंने घर फड़ाया जाए पड़ा या जो तो फड़े जाने सी कि जो कि फड़े जाने के उदो मैंने अगे कर देते पाँच मैं लगता मेरे नी लैटर पाए हो जा आपका कितना नंबर है पहले आपकी शादी हुई इस घर में फिर उसकी तुम सेकंड वाले हो विचकार ला तो तुम मतलब तुम्हारा क्या एक्सपीरियंस है और मेरा एक्सपीरियंस तो उदो ही शुरू हो गया सी जदों मेरे वीर ने मैंने सिर्फ इस गल तो घरों कढ दिता कि घर दा बिल दा बिजली दा बिल नहीं दे सकदा ते घरों निकल जा घरों निकल जा घरों निकल जा गुड यार गुड बहुत अच्छी आप बात उस तो बाद मैं सोच लिया मैं बदमाशी करांगा मैं अपने वीर नु अपने सांडू नु पुछया मैं कहा की करना कहिंदा सारे पैसे पा के आपां इक गन लै के आउने 3500 रुपए की गन सी साडे को पैसे नहीं सी है 3500 रुपए की ओए असी फिर रेंट ते मोटरसाइकिल लईए पहली बारी उहदा चैन कवर वेचिया 130 दा चैन कवर वेच के असी मोटरसाइकिल बंदूक वाले नूं पैसे दिते करदे असी पैसे दे के 3500 बंदूक लै ली जज साहब बंदूक लै ओए भाई जज साहब नहीं छापा नहीं पै गया मेरे वाला ओ भाई उठण वाला चीमा ਸਵੇਰੇ ਸਵੇਰੇ ਬਾਲਟੀਆਂ ਭਰ ਕੇ ਨਾ ਖਾਰੇ ਪਾ ਦੀਆਂ ਮੇਰਾ ਲੱਕ ਰਹਿ ਗਿਆ ਸਪੀਡ ਵੱਲੋਂ ਲਾਲਾ ਨਾ ਨੂੰ ਕੋਈ ਨਿਕਲ ਜਾਂਦਾ ਮੈਂ ਬਦਮਾਸ਼ੀ ਕਰਨ ਚੱਲਾ
ਬਦਮਾਸ਼ੀ ਕਿੱਥੇ ਕਰਦੇ ਹੋ? ਪਿੰਡ ਦੇ ਆਲੇ ਦੁਆਲੇ ਕਿਤੇ ਜਾਂ ਦੂਰ ਵੀ ਕਿਤੇ ਨਿਕਲ ਜਾਂਦੇ ਹੋ? ਮੈਂ ਕਸਮ ਦਵਾਂ ਮੈਂ ਨਹੀਂ ਕਿਤੇ ਵੇਖਿਆ ਕਰਦਾ ਵੀ ਕਿਤੇ ਬਦਮਾਸ਼ੀ ਕਰਦਾ ਹੋਵੇ। ਬੈਂਕ 'ਚ ਕਰਦੇ ਆ। ਬੈਂਕ 'ਚ? ਬੈਂਕ 'ਚ ਜਾ ਕੇ ਨਹੀਂ, ਉਹ ਡਕੈਤੀ ਹੁੰਦੀ ਹੈ। ਤੁਸੀਂ ਡਕੈਤ ਨਹੀਂ ਹੈਗੇ, ਮੈਂ ਤੁਹਾਡਾ ਹਿਸਾਬ ਲਾ ਰਿਹਾ। ਤੁਸੀਂ ਬੇਸਿਕਲੀ ਸ਼ਰੀਫ ਆਦਮੀ ਹੋ, ਤੁਸੀਂ ਐਵੇਂ ਕਿਤੇ ਲੁੱਟ ਦੇ ਬਸ। ਸ਼ਰੀਫਾਂ ਨੂੰ ਤੰਗ ਕਰਦਾ ਜੀ, ਸ਼ੈਲੀਆਂ ਨੇ ਕੋਈ ਦਾਣੇ ਚੁੱਕ ਕੇ ਫੱਕਾ ਮਾਰ ਲਿਆ। ਓਏ ਜਾ, ਹੈ ਨਹੀਂ ਪੈਸੇ, ਇਹ ਬਾਤ। ਜੇ ਉਹ ਛੰਮਾ ਸੁੱਤਾ ਤਾਂ ਗੱਲ ਦੱਸਾਂ। ਆਓ, ਲੇਕਿਨ ਪਤਾ ਕੋਈ ਨਹੀਂ, ਉਹਦਾ ਹਾਲੇ ਟਾਈਮ ਉਹਦਾ। ਚਲੋ ਫਿਰ ਦੱਸਾਂਗਾ। ਨਹੀਂ ਨਹੀਂ ਦੱਸ, ਲੇਕਿਨ ਹਲਕੀ ਬਾਤ 'ਚ ਦੱਸ ਲਾ ਤੂੰ। ਨਹੀਂ ਧਿਆਨ ਦੇ, ਮੈਨੂੰ ਲੱਗਦਾ ਛੰਮਾ ਜਾਗ ਜਾਣਾ। ਆਹੋ, ਜੇ ਦੋ ਬੰਦੇ ਰੋਟੀ ਖਾਣ ਤਾਂ ਹੋਟਲ ਦੇ ਬਾਹਰ ਬੈਠਣ। ਓਏ ਬੁਰਕੀ ਲਵਾ, ਓਏ ਤੈਨੂੰ ਅੱਲਾ ਹੋਰ ਦੇ ਦੇਗਾ, ਬਸ ਆਹ ਕੰਮ। ਫੋਨ ਤੇ ਇਦਾਂ ਸੁਣਨ ਦਿਆ ਕਬਜ਼ੇ ਨੇ ਜਿਵੇਂ ਅੱਲਾ ਮਾਫੀ ਦੇਵੇ। ਪਤਾ ਨਹੀਂ ਨਾ ਲਾਲਾ, ਨਾ ਲਾਲਾ, ਲਾਲਾ ਉਹਨੇ ਕੁਛ ਕਿਹਾ? ਪਤਾ ਨਹੀਂ ਕਿੱਥੇ ਤਾਂ ਦਿਮਾਗ ਫਸਿਆ, ਨਾ ਲਾਲਾ, ਨਾ ਲਾਲਾ, ਊ ਲਾਲਾ, ਊ ਲਾਲਾ। ਅੱਛਾ ਭਾਜੀ, ਤੁਸੀਂ ਮੈਨੂੰ ਇਹਨਾਂ ਸਾਰਿਆਂ ਚੋਂ ਨਾ ਸੱਚੇ ਆਦਮੀ ਲੱਗੇ ਹੋ, ਤੁਸੀਂ ਗੱਲ ਜਿਹੜੀ ਨਾ ਉਹ ਸਿੱਧੀ ਕਰ ਰਹੇ ਹੋ। ਮੇਰੀ ਇੱਕ ਜਵਾਬ, ਤੁਸੀਂ ਦੱਸੋ ਵੀ ਇਹ ਕਿੰਨੀ ਕੁ ਦਿਹਾੜੀ ਲਾ ਲੈਂਦੇ ਨੇ ਰੋਜ਼ ਦੀ? ਕੱਖ ਦਿਹਾੜੀ ਕਾਹਦੇ ਜੀ, ਕੱਖ ਵੀ ਨਹੀਂ। ਕੇਬਲ ਵਾਲਾ ਗੇੜੇ ਮਾਰ ਮਾਰ ਕੇ ਥੱਕ ਗਿਆ ਕਸਟਮਰਾਂ ਦੇ, ਸਾਡੇ ਕੇਬਲ ਵੀ ਲੱਗੀ ਬਦਮਾਸ਼ਾਂ ਦੇ ਘਰ। ਹਾਂ, ਫਿਰ ਵੀ ਗੇੜੇ ਮਾਰਦਾ ਉਹ, ਕੇਬਲ ਦੀ ਤਾਰ ਵੀ ਨਾਲ ਦੇ ਹੋਈ ਆ। ਉਹ ਕੇਬਲ ਵਾਲੇ ਦੇ, ਕੇਬਲ ਵਾਲੇ ਦਾ 100 ਰੁਪਈਆ ਯਾਰ ਆਪ ਨਹੀਂ ਦੇ ਸਕਦੇ ਬਦਮਾਸ਼। ਤੁਹਾਨੂੰ ਮੈਂ ਕਹਿੰਦਾ ਸੀ ਇਹਨੂੰ ਕੋਈ ਨਾ ਲੈ ਕੇ ਆ, ਛੋਟਾ ਇਹਨੂੰ ਨਹੀਂ ਪਤਾ ਲੱਗਦਾ ਗੱਲ ਕਿੱਥੇ ਤੇ ਕਦੋਂ ਕਰਨੀ ਹੈ। ਨਹੀਂ, ਉਹ ਗੱਲ ਸਹੀ ਕਰ ਰਿਹਾ, ਉਹ ਸਹੀ ਬਾਤ ਕਰ ਰਿਹਾ। ਅੱਛਾ ਮੈਨੂੰ ਆਪ ਇਹ ਬਤਾਓ, ਇਹਨੂੰ ਚੱਲੇ ਕੋਈ ਕਾਰ। ਅੱਛਾ ਓਏ ਹੈਲੋ ਛੋਟੇ ਸਾਂਡੂ ਭਾਈ, ਇਹ ਬਤਾਓ ਕਿ ਇਹਨਾਂ ਨੇ ਕੋਈ ਮਕਾਨ ਮਕੂਨ ਬਣਾਇਆ ਅਭੀ ਤੱਕ ਆਪਣਾ? ਕੋਈ ਕੋਈ ਪ੍ਰਾਪਰਟੀ, ਗਾੜੀ, ਕੋਈ ਇਤਨਾ ਜ਼ਾਹਰੀ ਬਾਤ ਹੈ? ਕਿਹੜਾ ਮਕਾਨ, ਆ ਦੋਵੇਂ ਸਹੁਰੇ ਰਹਿਣ ਰਹੇ ਆ। ਸਹੁਰੇ ਘਰ ਜੋ ਹੈ ਸ਼ੇਅਰ ਹੁੰਦਾ ਹੀ ਹੈ। ਇੱਦਾਂ ਦਾ ਨਹੀਂ ਹੁੰਦਾ ਸ਼ੇਅਰ, ਲਾਲਾ ਆਪਣਾ ਖੁਮਾ ਚੈੱਕ ਕਰ। ਅੱਛਾ ਯਾਰ ਮੇਰੀ ਗੱਲ ਸੁਣੋ, ਤੁਹਾਡੀਆਂ ਬੀਵੀਆਂ ਜਿਹੜੀਆਂ ਜੋ ਆਪਕੀ ਬੇਗਮਾਤ ਹੈ ਤਿੰਨੋਂ ਕੀ, ਮਤਲਬ ਉਹ ਆਪ ਉਹਨਕੋ ਪਤਾ ਆਪ ਇਹ ਕੰਮ ਕਰਦੇ? ਉਹਨਾਂ ਨੂੰ ਪੁੱਛ ਕੇ ਕਰੀਦਾ। ਮੈਂ ਹਾਕੀ ਸੱਚੀ ਜਾਣਦਾ ਨਹੀਂ। ਉਹ ਆਪ ਸਾਰੇ ਚਿੱਟੀ ਸ਼ਰਟ ਅਤੇ ਨੀਲੀ ਪੈਂਟ ਪਾ ਕੇ ਨਿਕਲਦਾ ਘਰੋਂ। ਉਹਨੂੰ ਮੈਂ ਦੱਸਿਆ ਮੈਂ ਦਫ਼ਤਰ 'ਚ ਲੱਗਾ ਹੋਇਆ ਮੁਲਾਜ਼ਮ, ਆ ਕੇ ਮੈਨੂੰ ਇੱਕ ਬਾਬਾ ਵਾ ਨੁੱਕਰ ਅਤੇ ਗਾਰਡ ਉਹਦੇ ਜਿਵੇਂ ਕੱਪੜੇ ਚੇਂਜ ਕਰਦਾ ਆ ਪਾ ਕੇ, ਫਿਰ ਲਾਲੇ ਹੁਣੇ ਲੈ ਆਉਂਦੇ ਸਾਈਕਲ 'ਤੇ। ਨਹੀਂ ਮਤਲਬ ਅਗਰ ਇਹ ਇੱਕ ਮਿਸਾਲ 2000 ਰੁਪਏ ਦੀ ਦਿਹਾੜੀ ਲੱਗੀ ਤਾਂ ਤੁਮੇ ਕਿਤਨੇ ਦਿੱਤੇ ਆ? 2000 ਕਿਹੜਾ, 2000 ਰੁਪਏ ਦੀ ਇੱਕ ਦਿਹਾੜੀ ਲੱਗੀ? ਕਿਹਦੀ ਲੱਗੀ ਦਿਹਾੜੀ? ਇਹਨਾਂ ਦੀ ਲੱਗੇਗੀ, ਲੱਗੇ। 101 ਬੰਦੇ ਦਾ ਹਜੂਮ ਲੁੱਟਿਆ ਸੀਗਾ, ਤਕਰੀਬਨ ਕੋਈ 700-800 ਰੁਪਏ ਬਣੇ ਸੀ ਬਸ। ਉਹ ਦੇਣੇ ਲੈਣੇ ਵੀ ਕਲੀਅਰ ਹੋਣੇ ਇਹਨਾਂ ਦੇ। ਸ਼ੁਕਰ, ਕੀ ਬਾਤ ਹੈ, ਕੰਮ ਸ਼ਾਮ ਮੰਦੇ ਚੱਲ ਰਹੇ? ਕੋਈ ਮੰਦੇ ਚੱਲ ਰਹੇ ਨੇ ਜਦੋਂ ਦਾ ਰੌਲਾ ਜਿਹਾ ਬਣਿਆ, ਕਰੋਨਾ ਵਾਲਾ ਆ, ਵਬਾ ਦਾ ਰੌਲਾ ਬਣਿਆ। ਅਸੀਂ ਤੇ ਦੁਨੀਆ ਸਾਰੀ ਲੁੱਟ ਕੇ ਖਾ ਜਾਈਏ, ਉਹ ਲੋਕੀ ਅੰਦਰਾਂ ਚੋਂ ਨਿਕਲਦੇ ਨਹੀਂ। ਲੋਕੀ ਚੀਮਾ ਉੱਡ ਜਾਏਗਾ ਕੁਲਾੜੀ, ਲੋਕੀ ਅੰਦਰਾਂ ਚੋਂ ਨਿਕਲਦੇ ਨੇ। ਪਰਸੋਂ ਯਕੀਨ ਕਰ, ਪਰਸੋਂ ਨਹੀਂ, ਪਰਸੋਂ ਤੇ ਇਹਨੇ ਉਹ ਗਾਟਾ ਲਾਇਆ ਨਾ ਇੱਕ ਦਾ, 15-20 ਦਿਨ ਪੁਰਾਣੀ ਗੱਲ ਆ। ਅੱਛਾ ਯਾਰ, ਇੱਥੇ ਇਹਨੇ ਲੰਮੇ ਪਾ ਕੇ ਉੱਥੋਂ ਗੱਡੀ ਨਾ ਲਾਤੀ ਬੰਦੇ, ਉਹ ਉੱਚੀ ਉੱਚੀ ਆਵਾਜ਼ ਨਹੀਂ ਹੁੰਦੇ ਦੁਪਹਿਰ ਨੂੰ ਵੇਚਣ, ਪਤਾ ਨਹੀਂ ਕੀ ਪਰਾਂ ਕਰਾ ਲਓ, ਕਲੀ ਕਰਾ ਲਓ, ਆਹ ਕਰਾ ਲਓ। ਭਾਜੀ ਉਹ ਸੁੱਤਾ ਸੀ, ਉਹਨੇ ਥੱਲੇ ਕਹਿੰਦਾ ਤਾਂ ਉਹਨੇ ਉੱਧਰੋਂ ਬੰਨਿਆ ਨੂੰ ਲੱਤਾਂ ਇੱਥੇ ਲੰਮੇ ਪਾ ਕੇ ਨਾ ਇੰਝ, ਅਤੇ ਕਾਰ ਲਿਆ ਕੇ ਉਹ ਤਨਗਾ ਤੀ, ਦੋਵੇਂ ਲੱਤਾਂ ਇੱਥੋਂ ਤੋੜਤੀਆਂ, ਇੱਧਰੋਂ ਬਾਹਾਂ ਤੋੜਤੀਆਂ ਨੇ। ਯਕੀਨ ਕਰ, ਮੈਂ ਵਜ਼ੂ ਕਰਨਾ, ਕੋਈ ਜਗ੍ਹਾ ਹੈ? ਨਹੀਂ ਨਹੀਂ, ਐਸਤਾ ਬੋਲ, ਸਿਰਫ ਐਸਤਾ ਬੋਲ। ਸੌਂ ਲੱਗੇ ਗੁਜਰਾਂ ਦੇ ਬੂਲੀ ਕੁੱਤੇ ਦੀ, ਲਓ ਜੇ ਇੱਕ ਵਾਰੀ ਛਮਾ ਬਾਹਰ ਆ ਗਿਆ, ਓਏ ਮੇਰੀ ਦੌੜ ਵੇਖਣ, ਓਏ ਐਸਤਾ ਮੇਰੀ ਦੌੜ ਦੇਖਣ ਵਾਲੀ ਹੋਣੀ ਹੈ, ਮੇਰੀ ਵਧਾਉਣਾ ਦੂਗਾ ਮੈਂ ਤੇ, ਮੈਂ ਕਿਹੜਾ ਨਹੀਂ ਨਹੀਂ ਤੇਰਾ ਮੈਂ ਬਚਾ ਲੂੰਗਾ। ਮੈਂ ਕਹੂੰਗਾ ਕਿ ਯਾਰ ਸ਼ਰੀਫ, ਬੇਸਿਕਲੀ ਮੈਂ ਹਿਸਾਬ ਲਗਾਇਆ ਕਿ ਤੁਮ ਇੱਕ ਸ਼ਰੀਫ ਆਦਮੀ ਹੋ, ਤੁਮ ਇਨਕੇ ਪਿੱਛੇ ਲੱਗੇ ਹੋ, ਇੱਧਰ ਉਹ ਨਹੀਂ ਆਤਾ ਵੀ ਨਹੀਂ ਆਤਾ, ਇੱਧਰ ਤੁਮ ਇੱਕ ਸ਼ਰੀਫ ਆਦਮੀ ਹੋ, ਮੇਰੀ ਬਾਤ ਸੁਣੋ, ਤੁਮ ਇਨਕੋ ਵੀ ਇਸ ਕੰਮ 'ਚ ਬਾਜ਼ ਕਰਵਾਓ ਔਰ ਕੋਈ ਢੰਗ ਕਾ ਕੰਮ ਕਰੋ। ਤੁਸੀਂ ਯਾਰ ਸਹੀ ਦੱਸਣਾ, ਮਹੀਨੇ ਦੇ ਤੁਸੀਂ 3 ਜਣੇ ਰਲ ਕੇ ਕਿੰਨੇ ਪੈਸੇ ਕਮਾ ਲੈਣੇ? ਸਹੀ ਸਹੀ ਬਤਾਓ ਮੈਨੂੰ। ਇਹਨਾਂ ਕੋਲ ਕੱਖ ਵੀ ਨਹੀਂ ਹੁੰਦਾ, 10,000, 20,000, 30,000, 3,000, ਇਹ ਤਾਂ ਬਹੁਤ ਜ਼ਿਆਦਾ ਦੱਸਤਾ। ਇਹਨਾਂ ਕੋਲ ਇੰਨੇ ਪੈਸੇ ਨਹੀਂ ਹੈ, ਮੈਨੂੰ ਸਾਫਾ ਲੈ ਕੇ ਦੇ ਦੇਣਾ, ਆਹ ਦੇਖ ਲਓ, ਆਹ ਵਾ ਉਹ ਦਿਖਾਈ, ਉਹ ਦਿਖਾਣਾ ਦਿਖਾਣਾ ਯਾਰ, ਤੂੰ ਕੈਸੇ ਵੈਸੇ ਆਦਮੀ ਹੋ ਤੁਮ ਲੋਕ ਯਾਰ, ਹੌਲੀ ਹੌਲੀ ਮਾਸ਼ੀ ਕਰ ਰਿਹਾ ਉਸਕੋ ਕੁਛ, ਹੌਲੀ ਹੌਲੀ ਬਰਕਤ ਪਏਗੀ ਨਾ। ਇਹ ਸਾਫਾ ਕਿਉਂ ਨਹੀਂ ਲਿਆ ਤੁਮਨੇ? ਹੱਥ ਤੰਗ ਵਾ, ਕਹਿੰਦਾ ਯਾਰ ਹਲੇ ਪੈਸਾ ਕੋਲ ਕੋਈ ਨਹੀਂ ਹੈਗਾ, ਵੀ ਇੱਦਾਂ ਬਦਮਾਸ਼ੀਆਂ ਹੁੰਦੀਆਂ ਭਲਾ। ਚਲੋ ਯਾਰ ਕੋਈ ਬਾਤ, ਤੂੰ ਨਾ ਇਸਕੇ ਬਾਜ਼ੂ ਲੁਕੋ ਲਓ, ਇਹ ਸਾਫਾ ਹੀ ਲੱਗੇ। ਮੈਂ ਉਹੀ ਦੇਗਾ ਪਕਾਉਣ ਲੱਗਣ ਡਿਆ। ਨਾ ਲਾਲਾ, ਨਾ, ਨਾ ਲਾਲਾ, ਨਾ ਲਾਲਾ। ਕੀ ਨਾ ਲਾਲਾ? ਨਾ ਲਾਲਾ, ਨਾ ਲਾਲਾ। ਹੈਲੋ, ਹਾਂ ਲੋ, ਇਹਦਾ ਨੰਬਰ 15 ਆ। ਅੱਛਾ, ਕੀ ਹੋਇਆ? ਦੇਸੇ ਦਾ ਫੋਨ ਆ, ਕਹਿੰਦਾ ਸਦਕੇ ਦੀ ਸਰੀ ਲੈਣੀ। ਲਾਲਾ ਉਹਨੇ ਮਗੀ ਤਾਂ ਨਹੀਂ ਕੱਢਿਆ? ਓਕੇ ਕਰ ਲਾਲਾ, ਮਗਰ ਕੱਢਿਆ ਵਾ। ਫਿਰ ਰਹਿਣ ਦੇ, ਫਿਰ ਕੀ ਫਾਇਦਾ, ਵਜਨ ਚੱਕਣ ਵਾਲੀ ਗੱਲ ਆ, ਰਹਿਣ ਦੇ। ਆਹੋ, ਜਦੋਂ ਉਹਨੂੰ ਅਕਲ ਬਹੁਤ ਹੀ ਕੋਈ ਨਹੀਂ ਹੋਣੀ ਸਰੀ ਨੂੰ, ਦਿਮਾਗ ਹੀ ਨਹੀਂ ਵਿੱਚ ਉਹਦੇ, ਰਹਿਣ ਦਿਓ।
ਸਾਹਿਬ ਬਹਾਦਰ ਕੋਈ ਕੰਮ ਕੁੰਮ ਹੈ ਤਾਂ ਦੱਸੋ ਸਾਨੂੰ। ਭਾਜੀ ਗੱਲ ਇਹ ਹੈ ਮੈਂ ਬੰਦਾ ਮਰਨਾ ਕਿਸੇ ਕੋਲ ਪੈਸੇ ਲੈਣੇ ਸਪਾਰੀ ਚਾਹੀਦੀ ਹੈ ਦੇਣੀ ਹੈ ਲੈਣੀ ਉਹ ਸਪਾਰੀ ਦੇ ਸਾਹਮਣੇ ਕਰਿਆਨੇ ਦੁਕਾਨ ਆ ਮੈਂ ਰੁਕ ਕਈ ਵਾਰੀ ਲਈ ਹੈ ਇਹ ਮੇਰੀ ਗੱਲ ਸੁਣ ਇੱਕ ਬੰਦੇ ਕਿਸੇ ਮੈਨੇ ਨਾ 2-3 ਲੱਖ ਰੁਪਏ ਲੈਣਾ ਉਹ ਦੇ ਨਹੀਂ ਰਹਾ ਉਹਦੀ ਅਸੀਂ ਦੀ ਤਸੀ ਨਾ ਲਾ ਲਾ ਨਾ ਲਾ ਲਾ ਨਾ ਤਾਂ ਤਬਰ ਕਰ ਲੈ ਜੇ ਇੰਦਾ ਪਹਿਲੇ ਇੱਕ ਬੰਦਾ ਮੈਨੇ ਉਸਕੇ ਪਾਸ ਭੇਜਿਆ ਮੈਨੇ ਉਸਕੇ ਪਾਸ ਬੰਦਾ ਭੇਜਿਆ ਉਸਨੇ ਉਸਕੇ ਅੰਦਰ ਘਰ ਮੇ ਡੌਗ ਰੱਖੇ ਹੋਏ ਉਹਨੇ 8-10 ਡੌਗ ਉੱਤੇ ਛੱਡ ਦੇ ਡੌਗ ਕੀ ਹੁੰਦਾ ਉਸਨੇ ਨਾ ਉਸਕੇ ਉੱਪਰ ਉਹ ਕੁੱਤੇ ਛੋੜ ਦਿੱਤੇ ਉਹਨਾਂ ਨੇ ਲੀਰੋ ਲੀਰ ਕਰ ਦਿਆ ਉਸਕੋ ਉਹ ਆਇਆ ਵਾਪਸ ਉਸਕੋ ਮੇਰਾ ਉੱਪਰ 3-4 ਹਜ਼ਾਰ ਉਸਕੇ ਟੀਕੋ ਟੂਕੋ ਪੇ ਲੱਗ ਗਏ ਫਿਰ ਇੱਕ ਬੰਦਾ ਮੈਨੇ ਭਲਵਾਨ ਭੇਜਿਆ ਉਹ ਬੜਾ ਭਲਵਾਨ ਥਾ ਮੈਨੇ ਕਿਹਾ ਯਾਰ ਇਸ ਬੰਦੇ ਸੇ 2 ਲੱਖ ਰੁਪਏ ਲੈਣਾ ਉਹ ਅੰਦਰ ਗਿਆ ਉਸਨੇ ਕਹਾ ਜੀ ਆ ਜਾਏ ਮੈਂ ਦੇਤਾ ਉਸਨੇ ਗੇਟ ਸੇ ਅੰਦਰ ਲਿਆ ਬਾਹਰ ਗੇਟ ਲਗਾ ਦੀ ਉਸਨੇ ਕਹਾ ਜੀ ਕਮਰੇ ਮੇ ਆ ਜਾਏ ਕਮਰੇ ਮੇ ਦੇਤੇ ਕਮਰੇ ਮੇ ਉਹਨਾਂ ਨੇ ਅੰਦਰੋਂ ਕੁੰਡੀ ਲਾਈ ਹੈ ਅੰਦਰ 8-10 ਬੰਦੇ ਵੱਡੇ ਬਾਡੀ ਬਿਲਡਰ ਡੰਡੇ ਉਹਨਾਂ ਨੇ ਅੱਜ ਪੜੇ ਮਾਰ ਮਾਰ ਉਹਨਾਂ ਨੇ ਖੂਨੋ ਖੂਨ ਕਰਤਾ ਯਾਰ ਉਹਦੇ ਕੋਲ 2-3 ਲੱਖ ਰੁਪਏ ਲੈ ਦਿਓ ਯਾਰ ਮੈਂ ਤੁਹਾਡੀ ਮਿਹਰਬਾਨੀ ਤੁਸੀਂ ਪੰਜ ਦੇ ਬੰਦੇ ਨੇ ਲੈਣ ਦੇਣ ਕਿਉਂ ਰੱਖਦੇ ਹੋ ਮੈਨੂੰ ਸਿਰਫ ਇਹਨਾਂ ਦੱਸੋ ਨਹੀਂ ਤੁਹਾਨੂੰ ਕੀ ਲੱਗਦਾ ਤੁਹਾਨੂੰ ਉਹਦੇ ਕੋਲ ਪੈਸੇ ਲੈ ਦੇਣਗੇ ਉਹ ਯਾਰ ਇੱਕ ਮਿੰਟ ਸਾਡੇ ਪਿਛਲੇ ਕਮਰੇ ਬਿੱਲੀ ਵੜ ਗਈ ਇਹਨੇ ਬਿੱਲੀ ਦੀ ਕਿਹੜੀ ਮਕਾਨ ਚੇਂਜ ਕਰ ਲਿਆ ਕੁੱਤੇ ਕਿੱਥੇ ਤੁਸੀਂ ਦੱਸਣ ਦੇ ਨਾਜ਼ਰੀਨ ਇੱਕ ਬ੍ਰੇਕ ਦਾ ਟਾਈਮ ਹੋ ਗਿਆ ਬ੍ਰੇਕ ਕੇ ਬਾਅਦ ਦੁਬਾਰਾ ਮਿਲਤੇ ਹੈ ਹਮਾਰੇ ਸਾਥ ਰਹੀਏਗਾ ਔਰ ਬਸ ਵੈਲਕਮ ਬੈਕ ਨਾਜ਼ਰੀਨ ਪ੍ਰੋਗਰਾਮ ਮੈਂ ਦੁਬਾਰਾ ਖੁਸ਼ ਆਮਦੀਦ ਹੋਲੀ ਉਹ ਛਮਾ ਹਾਂ ਵੈਲਕਮ ਬੈਕ ਪ੍ਰੋਗਰਾਮ ਮੈਂ ਦੁਬਾਰਾ ਖੁਸ਼ ਆਮਦੀਦ ਕਿਉਂਕਿ ਰਾਤ ਕਾ ਟਾਈਮ ਹੈ ਔਰ ਬਹੁਤ ਰੋਡਸ ਪੇ ਮਤਲਬ ਆਵਾਜ਼ ਬਹੁਤ ਦੂਰ ਜਾ ਰਹੀ ਇਸ ਲਈ ਹਮ ਥੋੜ੍ਹਾ ਧੀਮੇ ਲਹਿਜੇ ਮੈਂ ਬਾਤ ਕਰ ਰਹੇ ਹਾਂ ਭਾਈ ਛਮੇ ਨੂੰ ਸਲਾਮ ਦੁਆ ਦੇ ਦੇਣਾ ਕੱਲ ਮੈਂ ਇੱਕ ਬੱਚੇ ਨੂੰ ਲੁੱਟਿਆ ਅੱਛਾ ਓਏ ਉਹਨੇ ਬੋਸਕੀ ਦਾ ਪੈਂਪਰ ਪਾਇਆ ਹੋਇਆ ਸੀ ਮੈਂ ਕਿਹਾ ਲਾ ਓਏ ਉਹਨੇ ਕਿਹਾ ਨਹੀਂ ਮੈਂ ਕਿਹਾ ਨਾ ਲਾਲਾ ਨਾ ਹੁਣ ਮੈਨੂੰ ਰੋਕੀ ਨਾ ਲਾਲਾ ਨਾ ਨਹੀਂ ਜੋ ਪੈਂਪਰ ਆ ਉਹ ਦੇਖਾ ਪੈਂਪਰ ਮੈਂ ਹੁਣ ਤੁਹਾਨੂੰ ਕੀ ਦੱਸਾਂ ਨਲਾਇਕ ਬਾਜੀ ਇਹਨੂੰ ਇਹ ਨਹੀਂ ਪਤਾ ਵੀ ਪੈਂਪਰ ਕਿਹੜਾ ਲਵਾਉਣਾ ਉਹ ਭਰੇ ਲਵਾ ਲਿਆ ਫਿਰ ਉਹ ਲਿਆ ਕੇ ਘਰ ਧੋਤਾ ਧੋ ਕੇ ਸੁਕਾਇਆ ਫਿਰ ਕਿਤੇ ਵੇਚਿਆ ਯਾਰ 35-40 ਰੁਪਏ ਦਾ ਪੈਂਪਰ ਹੈ ਔਰ ਯੂਜ਼ ਮੈਂ ਕਿਤਨੇ ਦਾ ਤੁਮਨੇ ਵੇਚ ਲਿਆ ਹੋਗਾ ਯਾਰ ਆ ਸੌਂ ਲੱਗੇ ਡੋਗਰਾਂ ਦੇ ਕੁੱਕੜ ਦੀ ਜੇ ਮੈਨੂੰ ਅੱਜ ਵੀ ਪਤਾ ਲੱਗ ਜਾਂਦਾ ਉਹ ਭਰਿਆ ਹੈ ਤੇ ਮੈਂ ਕਦੀ ਨਾ ਖੋਲਦਾ ਕਦੀ ਨਾ ਤੈਨੂੰ ਵਜ਼ਨ ਤੋਂ ਨਹੀਂ ਪਤਾ ਲੱਗਾ ਤੇ ਬਸ ਓਹੋ ਯਾਰ ਤੈਨੂੰ ਕੀ ਮਸਲਾ ਵਾ ਇਹ ਖਾਰਸ਼ ਦੀ ਦਵਾਈ ਲੈ ਕੇ ਹੁੰਦੀ ਹੈ ਲਾਲਾ ਕੇ ਸਭ ਠਖਾ ਲਾ ਕੇ ਦੁਸ਼ਮਣ ਕੋ ਲਾਲਾ ਮੇਰੇ ਥੋੜਾ ਗੱਲ ਯਾਰ ਮੈਂ ਬੰਦੇ ਦਾ ਹਿਸਾਬ ਲਾ ਰਿਹਾ 2 ਲੱਖ ਰੁਪਏ ਵਾਲੇ ਦਾ ਹਾਂ 2 ਲੱਖ ਰੁਪਏ ਯਾਰ ਉਹਦਾ ਕੁੱਤੇ ਵੀ ਰੱਖੇ ਨੇ ਉਹਨੇ ਕੁੱਤੇ ਵੀ ਰੱਖੇ ਨੇ ਤੇ ਤੁਸੀਂ ਤਿੰਨਾਂ ਨੇ ਜਾਣਾ ਸਾਥ ਉਹਦੇ ਕੋ ਅੱਗੇ ਨੇ ਤੁਸੀਂ ਤਿੰਨ ਜਾਓਗੇ ਮੈਂ ਕਾ ਤੋ ਜੀ ਮੈਂ ਤਾਂ ਹਲੇ ਨਿਆਣਾ ਵਾਂ ਸਾਡੇ ਨਾਲ ਦਾ ਕਿ ਉਹਦੇ ਨਾਲ ਯਾਰ ਕਿਸ ਤਰ੍ਹਾਂ ਦਾ ਥੋੜੇ ਪੈਸੇ ਘਟਾ ਲਓ ਸ਼ਰੀਫ ਆਦਮੀ ਯਾਰ ਲੱਖ ਵੀ ਦਿੱਤਾ ਤਾਂ ਹੀ ਮੈਨੂੰ 150 ਮਿਲਣਾ ਤੁਸੀਂ 300 ਦਿੱਤਾ ਤਾਂ ਮੈਨੂੰ 150 ਮਿਲਣਾ ਤੁਸੀਂ 300 ਰੁਪਏ ਆ ਜਾਓ ਨਹੀਂ ਯਾਰ ਮੇਰੀ ਬਾਤ ਸੁਣ ਲੱਖ ਰੁਪਏ ਮੈਂ ਤੁਹਾਨੂੰ ਦੂੰਗਾ ਤੁਮਨੇ 3-3 ਹਿੱਸੇ ਬਰਾਬਰ ਕਰਨੇ ਠੀਕ ਹੈ ਤੇ ਉਹ ਕੁੱਤੇ ਤੇ ਉਹ ਕੁੱਤੇ ਉਹਨੇ ਰੱਖੇ ਨੇ 7 ਤੁਸੀਂ ਤਿੰਨਾਂ ਨੇ ਜਾਣਾ ਉੱਥੇ ਆਹੋ 7 ਉਹਦੇ ਕੋ ਪਹਿਲੇ ਨੇ 3 ਤੁਸੀਂ ਅੱਛਾ ਕੀ ਮਤਲਬ ਹੈ ਤੇਰਾ ਨਹੀਂ ਮਤਲਬ ਤੁਸੀਂ ਤਿੰਨਾਂ ਨੇ ਜਾਣਾ ਨੇ ਤੋ 7 ਪੈਣਗੇ ਨਾ ਮੈਂ ਹਿਸਾਬ ਲਾ ਰਿਹਾ ਬਦਮਾਸ਼ ਵੀ ਨੇ ਉਹਦੇ ਕੋ ਬਦਮਾਸ਼ ਵੀ ਨੇ ਗਨਮੈਨ ਉਹਨੂੰ ਕਹੋਗੇ ਨਾ ਮੈਂ ਬਾਹਰ ਬੁਲਾ ਲਾਂਗਾ 4-5 ਗਨਮੈਨ ਉਹਦੇ ਨਾਲ ਨੇ ਪਿਸਤੌਲਾਂ ਵਾਲੇ ਉਹ ਵੀ ਨਾਲ ਹੁੰਦੇ ਨੇ ਉਹਦੀ ਮਾਂ ਦੇ ਨਾਲ ਦਾ ਪਤਾ ਕਿਉਂ ਉਹ ਤਵੀਜ਼ ਧਾਗਾ ਕਰਾਈਏ ਬੇੜਾ ਕਰਕ ਕਰਦਾ ਇਹਦੇ ਤੋਂ ਆਸਾਨ ਹੱਲ ਕੋਈ ਨਹੀਂ ਹੋ ਕਿਤੋਂ ਦੂਰ ਦੂਰ ਤੱਕ ਨਹੀਂ ਹੋ ਲੱਭਦਾ ਤੁਸੀਂ ਕਿਸ ਮਰਜ਼ ਦੀ ਦੁਆ 2 ਲੱਖ ਰੁਪਇਆ ਰਕਮ ਵੀ ਤੇ ਵੇਖ ਨਾ ਲਿਆਉਣੀ ਕਿੰਨੇ ਤੇ ਕਿਉਂ ਪਾਈ ਜਾ ਰਿਹਾ ਉਦੋਂ ਦਾ ਕੀ ਗੱਲ ਤੈਨੂੰ ਮੇਰਾ ਸਟਾਈਲ ਹੈ ਜਿਹਦਾ ਤੂੰ ਕਿ 2 ਮਹੀਨੇ ਚ ਕਿੰਨੇ ਪੈਸੇ ਅਬ ਤੱਕ ਤੁਮਨੇ ਕਮਾਏ ਮੈਂ ਹਾਂ ਸੋਚੋ ਸਰ ਲਾਲਾ ਮੇਰਾ ਘੂਰੀ ਨਾ ਭਾਈ ਅੱਜ ਮੈਂ ਤੁਮ ਇਧਰ ਦੇਖੋ ਤੁਮ ਬਤਾਓ 2 ਮਹੀਨੋਂ ਮੈਂ ਕਿੰਨੇ ਤੁਮਨੇ ਅਭੀ ਤੱਕ ਕਮਾ ਲਿਏ ਇਨਸੇ ਲੈ ਲਿਏ ਨਹੀਂ ਸੁਣੋ ਗੱਲ ਮੈਂ ਤਾਂ 2 ਮਹੀਨੇ ਦੇ ਵਿੱਚ ਕਿਸੇ ਡੈਂਗ ਤੇ ਵੀ ਲੱਗਦਾ ਨਾ ਮੈਨੂੰ ਕੋ 32-36 ਹਜ਼ਾਰ ਰੁਪਏ ਆਇਣਾ ਸੀ ਮੈਂ ਕਿਤੇ ਧਾਗੇ ਕੱਟਣ ਤੇ ਵੀ ਲੱਗਦਾ ਮੈਨੂੰ 34-35 ਹਜ਼ਾਰ ਆਉਣਾ ਸੀ ਆ ਲਾਲੇ ਹੁਣਾਂ ਨੇ ਮੈਨੂੰ ਕੱਖ ਨਹੀਂ ਦਿੱਤਾ 700-800 ਰੁਪਏ ਦਿੱਤਾ ਵਾ ਉਹਦੇ ਬਾਅਦ ਇੱਕ ਜੋੜਾ ਸੂਟ ਦਾ ਉਹ ਵੀ ਸਦਕੇ ਚਾ ਸੀ ਉਹ ਕਹਿੰਦੇ ਤੂੰ ਪਾ ਲਾ ਤੇਰਾ ਬਣ ਜਾਏ ਬਸ ਓਏ ਮੈਂ ਤੇਰੀ ਜ਼ਬਾਨ ਖਿੱਚਣਾਗਾ ਨਾ ਯਾਰ ਉਹ ਬੋਲੂਗਾ ਕਿਦਾਂ ਫਿਰ ਰਹਿਣ ਦੇ ਅੱਛਾ ਓਏ ਤੂੰ ਕੱਚਿਆਂ ਜੇ ਹੈ ਲਾਲਾ ਤੁਸੀਂ ਵੀ ਹਲੇ ਕੱਚਿਆਂ ਜੀ ਆ ਓਏ ਇਹਦੇ ਮੁੰਡੇ ਦੀ 65 ਰੁਪਏ ਫੀਸ ਮਹੀਨੇ ਦੀ ਕਿੰਨੇ ਦਿੱਤੀ ਆ ਮੈਂ ਦਿੱਤੀ ਹੈ 65 ਰੁਪਏ ਚ ਕਿਹੜਾ ਸਕੂਲ ਆ ਜਿਹੜਾ ਪੜਾਉਂਦਾ ਆ ਲਾਲੇ ਦਾ ਦੱਸਾਂ ਤੁਹਾਨੂੰ ਹਾਂਜੀ ਲਾਲੇ ਤੁਹਾਨੂੰ ਸਕੂਲ ਵੱਡੀ ਕਿਹੜੀ ਦੱਸਾਂ ਹਾਂ ਚਾਲ ਚੌਜ ਵੱਡੀ 5-6 ਵਾ ਨਾ ਹਾਂ ਉਹ ਉਹਨਾਂ ਮੁੰਡਿਆਂ ਨੂੰ ਸਾਰਾ ਕੁੱਟ ਕੱਟ ਕੇ ਤਰਲੇ ਤੁਰਲੇ ਕਰਕੇ ਬੜਾ ਲੈਟਰ ਨਹੀਂ ਲੱਗਦਾ ਹੁੰਦਾ ਉਹ ਖਿੱਚ ਕੇ ਦੌੜ ਗਿਆ ਬਸ ਆ ਡਕੇਟੀ ਕੀਤੀ ਸਿਰਫ ਇੱਕ ਲੈਟਰ ਲੈ ਕੇ ਦੌੜ ਗਿਆ ਤੂੰ ਬਸ ਤੁਹਾਨੂੰ ਪਤਾ ਮੇਰੇ ਕੋਲ 96-97 ਲੈਟਰ ਹੋ ਗਏ
लैटर लैटर से दरिया बनता है। अच्छा तुसी लोगों के बच्चे बुच्चे भी अगवा कर दियो कौन तुसी ओ जान दियो जी माफी दे दो मैं तो अपने घर जाके दो घंटे ला के लग के लैनो अपने बच्चे वैरियों को बदला यार तुसी उन्हें की कर रहे हो मतलब कोई अपना कारण बदला सुन लो वैरियों को लिया बदले बड़े ले वैरियों को ओदा पैर में तो क्या का दुश्मन दा बस बदला ले ले मैं इन की ता हल बस ओए नहीं यार नहीं ओए जेक मनु के नसे ओए मैं कहना जा तेरी हांडी सी जान गिया अब उधर क्या देखते हैं ओ छीमे लो पता करने तू तो इंज करदा मन्नू कोई कड़े मैनू पता नहीं बर्दाश्त मैं दसदा मेरे लाले नु तीन चार बदमाश ने कड़ियां लाले ने को भला की क्या की कहंदा अम्मी कहंदी जो कहंदा ओही हुंदा ए की बदतमीजी है मतलब ठीक है जेड़ा किसे नु कहंदा आप ही हुंदा है। अच्छा कभी कभी आप पकड़े भी गए हैं मतलब कभी थाने कचहरी में तुसी ये पूछो कभी निकलया भी है हैं कभी ये पूछो कभी निकलया भी है बदमाशी करके फड़िया ही तो गया वह आपके तल्लुकात हैं इधर सारे मतलब कभी पकड़ लिया आपको सारा इलाका जानता है वड्डी तो वड्डी केड़ी चीज मतलब पैसे के अलावा केड़ी चीज लूटी है वड्डी ते वड्डी कड़े वाला झाड़ू कभी गए हैं जेल में गए हैं जेल तो बड़ी जवाना हस्ते वे ओए ओ होर जवान होंदे हैं तू तो किसी थड़े ते बैठ जावे तैनूं दो रोटियां दा साला लगदे जांदा आला पुत्त खा ली यार ये आपने साथ रखा हुआ और ये आपके बेड़ा कर रखा है तंग माजी मैं ना तो तंग माजी पर मैं कहना बंदे बन जो इंसान इंसान वाले काम करो किथे लगता कि तू हूँ नाल मेरे जाना कितने जाना सैकल तू चला हाल बाकी आ वा इन्हें पिछे बहना उन्हें अगे बहना मैं माड़े करी ने मर जाना तू ही चलाना था तू बदमाश ढो रहे हैं यानी कि मैं बदमाश ढो रहे हैं देख पूरे राह सैकल तू चला सैकल का भी काम नहीं कराया 70 बजे चैन उतरती ऐ सिगल ला के परे खो जूगा वो फूत लै जूगा चैन भी मैं चढ़ाना चलाना भी तू ही तू मेरे को ना चला मैं खूह चलाना लीजिए नादरीन प्रोग्राम हो गया एक ब्रेक का एक प्रोग्राम का वक्त ब्रेक का वक्त प्रोग्राम हो गया प्रोग्राम का बाद दोबारा ब्रेक लेके वापस आके मिलते हैं। वेलकम बैक नादरीन प्रोग्राम में दोबारा खुश आमदी हूँ 2 लाख लेना है कि नहीं लेना यार उसके 2 लाख रुपए लेके दो बंदे लेके देंगे तो हम 2 लाख 2 लाख रुपया हाँ बंदे उन्हें मारे ने कुछ चोरी नहीं, नहीं उन्हें वो एनकाउंटर है वो स्पेशलिस्ट पुलिस में होता है वो चोरी पा लिए छब्बे नो चोरी छब्बे तो डेरे लाए चलने उसे किसे ने कुछ नहीं बाजी नहीं नहीं वो पता नहीं सही होगा उन्हें साढ़ा पिछला काम भी नहीं कराया उन्हें आप रहा लड़े सारे जानू की देना ਰਾਣੇ ਲਿਆਕਤ ਨੂੰ ਪਤਾ ਕਰੀਏ ਉਹ ਬੰਦਾ ਠੀਕ ਹਨਾ ਆ ਗਿਆ ਦੁਬਈ ਉਹ ਆ ਗਿਆ ਨਹੀਂ ਆਪ ਕੀ ਕਰੇਗੇ ਨਾ ਆਪ ਕਰੇ ਨਾ ਅੱਗੇ ਬੰਦੇ ਕੋ ਕੀ ਕਰਨਾ ਆਪਨੇ ਅਸੀਂ ਅੱਗੇ ਦੇਾਂਗੇ ਨਾ ਸਾਨੂੰ 17 18000 ਰੁਪਏ ਤੇ ਬਚੇਗਾ ਹੀ ਨਾ ਤੇ 2 ਲੱਖ ਉਹ ਲੈ ਲੇਗਾ ਨਹੀਂ ਲੱਖ ਉਹ ਲੈ ਲੇਗਾ ਤੁਹਾਨੂੰ 50-60 ਦੇਗਾ ਕੁਛ ਉਹਨੇ ਆਪਣੇ ਮੁੰਡਿਆਂ ਨੂੰ ਨਹੀਂ ਭਾਈ ਅਗਰ ਆਪ ਨੇ ਜਾਣਾ ਹੈ ਤਾਂ ਫਿਰ ਕਰੋ ਨਹੀਂ ਤੇ ਮੈਂ ਕਿਸੇ ਇਹ ਨਾ ਗਏ ਨਾ ਅਸੀਂ ਮਾਰਕੀਟ ਤੋਂ ਕੰਮ ਕਰਾਈਦਾ ਭਾਜਨ ਇਹ ਤੁਸੀਂ ਆਪ ਜਾਣਾ ਤੇ ਮੈਂ ਕਿਸੇ ਕੋ ਨਹੀਂ ਅਸੀਂ ਵੀ ਚਲੇ ਜਾਵਾਂਗੇ ਮੈਂ ਦਿਖਾਈ ਜਾ ਕੇ ਲਾਲਾ ਜਾ ਕੇ ਦਿਖਾਈ ਮੈਨੂੰ ਸਾਰਾ ਪਤਾ ਵਾ ਕਿਉਂ ਕੀ ਹੋਇਆ ਮੁੰਡਾ ਇੱਕ ਸਕੂਲੋਂ ਆਉਂਦੇ ਸਾਈਕਲ ਤੇ ਸਾਡੀ ਗਲੀ ਦਾ ਬੱਚਾ ਮੈਂ ਅੱਖੀ ਆਪਣੀ ਅੱਖੀ ਵੇਖਿਆ ਤੋਬਾ ਲਾਲੇ ਦਾ ਵੱਡਾ ਮੇਨ ਵਾਕਿਆ ਸੀ ਬਦਮਾਸ਼ੀ ਬੱਚਾ ਸਕੂਲੋਂ ਆਉਣ ਡਿਆ ਵਾ ਤੇ ਹਲਕੀ ਜਿਹੀ ਕੁਲਫੀ ਖਾ ਰਿਹਾ ਲਾਲੇ ਨੂੰ ਕੋਈ ਇੰਜ ਕਰਕੇ ਸਾਈਕਲ ਹੀ ਖੋਈ ਉਸ ਬੱਚੇ ਨੇ ਉਹ ਜ਼ਾਦ ਗੱਡੀਆਂ ਪਰ ਲਾਲੇ ਨੂੰ ਤੇ ਲਾਲਾ ਪਿਛਲੇ ਕਮਰੇ ਵੜ ਕੇ ਨਿਕਲੇ ਤਿੰਨ ਦਿਨ ਬਾਅਦ ਪੁੱਛ ਤੇ ਲਾਲਾ ਮੈਂ ਤਾਂ ਥੁੱਕਿਆ ਵੀ ਨਹੀਂ ਸੀਗਾ ਇਹ ਕੋ ਇਨਸਾਨੀਅਤ ਆ अच्छा फिर वो अपने ਉਹਦੇ ਨਾਲ ਲੜਾਈ ਹੋ ਗਈ ਬੱਚਾ ਸੀਗਾ ਭਾਈ ਉਹ ਗੁੱਥਮ ਗੁੱਥਾ ਹੋ ਗਈ ਸੀ ਲੜਾਈ ਹੋ ਗਈ ਫਿਰ ਉਹ ਕਹਿੰਦਾ ਮੈਂ ਆਪਣੇ ਵੱਡੇ ਭਰਾ ਨੂੰ ਲੈ ਗਿਆ ਫਿਰ ਉਹ ਵੱਡੇ ਭਰਾ ਨੂੰ ਲੈ ਫਿਰ ਮੈਂ ਆਪਣੀ ਅੰਮੀ ਲੈ ਗਿਆ ਉਹ ਮੇਰੀ ਅੰਮੀ ਦਾ ਯਾਦ ਕਰਦੇ ਸੀ ਕਹਿੰਦੇ ਖਾਲਾ ਜੀ ਆਪਣੇ ਮੁੰਡੇ ਨੂੰ ਸਮਝਾ ਲਓ ਫਿਰ ਅੰਮੀ ਮੇਰੀ ਕਹਿੰਦੀ ਹੁਣ ਨਹੀਂ ਕਰਦਾ ਫਿਰ ਅਸੀਂ ਆ ਗਏ ਘਰ ਵਾਪਸ ਲੇਕਿਨ ਜਿਹੜਾ ਤੇਲੀਆਂ ਕੋ ਵੈਰ ਲਿਆ ਉਹ ਤਾਂ ਬੜਾ ਹੀ ਮਜ਼ਾ ਆਇਆ ਬਹੁਤ ਵੈਰ ਲਿਆ ਲਾਲਾ ਗਿਆ 10 ਤੇਲ ਚਲਾਕਾ ਚ ਪਾਉਣ ਵਾਸਤੇ ਲੈਣ ਉਹ ਕਿਤੇ ਮਾੜਾ ਜਿਹਾ ਘੱਟ ਪਾਤਾ ਲੜ ਪਿਆ ਬਸ ਉੱਥੇ ਉਹਨੇ 2 ਕਤਰ ਵੱਧ ਫੱਕ ਜਾਂਚ ਨਾ ਜਾ ਚੱਲ ਜਾ ਤੂੰ ਮੈਂ ਜਿਹਾ ਬੰਦਾ ਸਵੇਰ ਸਵੇਰ ਰੋਈ ਰੋਟੀ ਤੇ ਮੱਥੇ ਲੱਗਣੇ ਨੇ ਉਹਨੇ ਮੇਰੇ ਚਪੇੜਾਂ ਮਾਰੀਆਂ ਕੱਪੜੇ ਪਾੜਦੇ ਫਿਰ ਮੈਂ ਉਹਦੀ ਕੇਬਲ ਦੀ ਤਾਰ ਵੱਢਦੀ ਥੋੜਾ ਕੱਪੜੇ ਸੌਰੀ ਰੋਤ ਕੱਪੜੇ ਅੱਛਾ ਵੱਟੇ ਓਏ ਹੋ ਉਹਨਾਂ ਨੇ ਫਿਰ ਕੀ ਬੋਲਦਾ ਫਿਰ ਬਦਲਾ ਯਾਨੀ ਮਜ਼ਾ ਚਕਾਇਆ ਉਹਨਾਂ ਨੂੰ मेरी टिंड भी कर दिती मेनू वट चढ़िया मैं गारे च भें के वटा उन्होंने बूहे च मार के आया
ਚੀਮਾ ਉੱਠ ਗਿਆ ਨਾ ਚੀਮਾ ਚੀਮੇ ਭਾਜੀ ਨੂੰ ਮੇਰਾ ਕਹਿ ਦੋ ਮੈਂ ਇਹਨਾਂ ਦਾ ਨਾਲ ਨਹੀਂ ਹੈਗਾ ਨਹੀਂ ਨਹੀਂ ਤੂੰ ਨਹੀਂ ਹੈਗਾ ਵਾ ਮੈਨੂੰ ਲੱਗਦਾ ਕਿ ਅੱਜ ਗਹਿਰੀ ਨੀਂਦ ਸੁੱਤੇ ਇਹਨੇ ਸਾਰੇ ਤੁਹਾਡੇ ਲਈ ਆਫਰ ਹੈ ਤਿੰਨੋਂ ਕੇ ਲਈ ਰੁਪਈਆ ਮੈਂ ਤੁਹਾਨੂੰ ਦਿਆਂਗਾ ਦੋ ਦੋ ਹਜ਼ਾਰ ਮਹੀਨੇ ਦਾ ਦੁਪਹਿਰ ਦਾ ਕੰਮ ਨੀ ਸਵੇਰੇ ਤੁਸੀਂ ਆਉਣਾ ਵਾ ਤੁਸੀਂ ਇੱਕ ਵਾਰ ਝਾਤੀ ਮਰਵਾ ਲੈਂਦੇ ਤੇਜ਼ਾਬ ਤੁਹਾਡਾ ਹੋਣਾ ਜੀ ਉਹ ਤੇਜ਼ਾਬ ਮੇਰਾ ਬਦਮਾਸ਼ੀ ਨੀ ਕਰਨੀ ਬਦਮਾਸ਼ੀ ਤੁਸੀਂ ਉਹਦੇ ਉੱਤੇ ਕਰੋ ਯਾਨੀ ਜਿਹੜਾ ਫਲੱਸ਼ ਹੈ ਨਾ ਉਹਨੂੰ ਆਪਣਾ ਦੁਸ਼ਮਣ ਸਮਝ ਲਓ ਉਹਨੂੰ ਮਾਰੋ ਉਹਨੂੰ ਮਾਂਜੋ ਬੇਸਨ ਨੂੰ ਆਪਣਾ ਕੋਈ ਦਾਦੇ ਦਾ ਕਾਤਲ ਸਮਝ ਲਓ ਬੇਸਨ ਨੂੰ ਸਿਰਫ ਸਾਫ ਕਰਨੇ ਕਮੋਟ ਔਰ ਫਲੈਸ਼ ਔਰ ਬੇਸਨ ਔਰ ਵਾਸ਼ਰੂਮ ਦੀਵਾਰੇ ਦੂਰੇ ਸਾਰਾ ਗੱਡੀ ਸਾਫ ਕਰਨ ਲਈ ਮੈਨੇ ਜੋ ਬੰਦਾ ਰੱਖਾ ਹੈ ਉਹ ਬੜਾ ਪਿਆਰਾ ਨਫੀਸ ਆਦਮੀ ਹੈ ਉਹ ਨੀ ਤੂੰ ਭੁੱਲ ਜਾਓਗੇ ਉਹਨੂੰ ਭੁੱਲ ਜਾਓਗੇ ਮੈਂ ਜਦੋਂ ਕਰਾਂਗਾ ਯਾਰ ਅੱਛਾ ਨਟੇ ਜਾਲੇ ਜਾਲੇ ਲਵਾ ਯਾਰ ਮੇਰੀ ਦਾਦੀ ਅੰਦਰ ਹੈ ਤੂੰ ਇੱਕ ਕੰਮ ਕਰ ਤੇਰਾ 500 ਰੁਪਏ ਔਰ ਬੜਾ ਤੋ ਮੇਰੀ ਦਾਦੀ ਅੰਦਰ ਹੈ ਉਸਕੋ ਨਾ ਰੇਸ਼ਾ ਹੁੰਦਾ ਹੈ ਉਹ ਬਾਲਟੀ ਮੇ ਥੂਕਤੀ ਹੈ ਉਹ ਤੁਮ ਰੋਜ਼ ਸੁਬਹ ਫੇਂਕ ਕੇ ਕਰ ਲੇਗਾ 250 ਵੀ ਦਿਓ 250 ਦੇ ਓਕੇ ਓਕੇ ਲਾ ਲੈ ਗੇ ਵੀ ਤੇ ਇੱਕ ਜਗ੍ਹਾ ਠੀਕ ਹੈ ਸਾਡੀ ਗਲੀ ਖੁਸ਼ ਰਿਆ ਗੁਰੂ ਸਿੰਘ ਵੀ ਇਦਾਂ ਹੀ ਸੀਗਾ 80 ਸਾਲ ਦਾ ਸੀਗਾ ਉਹਨੂੰ ਵੀ ਰੇਸ਼ਾ ਬਹੁਤ ਹੁੰਦੀ ਲਾਲਾ ਉਹਦੇ ਕੋ ਵੀ ਲੱਗਾ ਰਿਹਾ 3 ਸਾਲ ਲੈ ਜੀ ਨਾਦਰੀਨ ਟਾਈਮ ਹੋ ਗਿਆ ਹਮਾਰਾ ਸੈਰੀ ਕਰਨੇ ਕਾ ਅਭੀ ਹਮ ਸੈਰੀ ਕਰਾਂਗੇ ਔਰ ਆਪਣਾ ਬਹੁਤ ਖਿਆਲ ਰੱਖੀਗਾ ਔਰ ਕਰੋਨਾ ਜੋ ਹੈ ਇਹ ਬਹੁਤ ਜ਼ਿਆਦਾ ਫੈਲ ਰਿਹਾ ਹੈ ਹਮਾਰੇ ਪੜੋਸੀ ਮੁਲਕ ਕਾ ਹਾਲ ਆਪ ਦੇਖ ਲੇ ਕਿਆ ਹੈ ਔਰ ਵਹਾਂ ਸੇ ਇੱਕ ਤੋਂ ਉਨਕੇ ਲੀਏ ਦੁਆ ਹੈ ਸਭ ਕੇ ਲੀਏ ਕਿ ਅੱਲਾ ਪਾਕ ਸਭ ਇਨਸਾਨੋ ਕੀ ਜਾਨ ਇਸ ਸੇ ਛੁਡਾਏ ਔਰ ਇਹ ਬਿਮਾਰੀ ਹਮਸੇ ਦੂਰ ਕਰੇ ਲੇਕਿਨ ਆਪ ਇਹ ਸੋਚ ਲੇ ਕਿ ਅਗਰ ਉਧਰ ਹੋ ਸਕਤਾ ਹੈ ਐਸੇ ਤੋ ਇਧਰ ਵੀ ਹੋ ਸਕਦਾ ਇਸ ਲਈ ਪਰਹੇਜ਼ ਕਰੇ ਮਾਸਕ ਸੈਨੀਟਾਈਜ਼ਰ ਔਰ ਫਾਸਲਾ ਔਰ ਬਹੁਤ ਜ਼ਿਆਦਾ ਇਸ ਵਕਤ ਜ਼ਰੂਰਤ ਹੈ ਕੇਅਰ ਕਰਨੇ ਕੀ ਸਭ ਕੀ ਔਰ ਆਪਣਾ ਬਹੁਤ ਖਿਆਲ ਰੱਖੇਗਾ ਆਪਸੇ ਫਿਰ ਦੁਬਾਰਾ ਮੁਲਾਕਾਤ ਹੋਗੀ ਅੱਲਾ ਹਾਫਿਜ਼।